الفاتحه. بسم الله الرحمن الرحيم. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. بسم الله الرحمن الرحيم. اللهم صل على محمد وعلى محمد. باواز بلند تر صلوات دعاواں دی قبولیت واسطے باواز بلند تر صلوات. فقط چند منٹ ذکر مصائب. ماں تیری دی قسمت وچ بی بی آدی Yeah.
ਮੈਂ ਖੂ ਛੋਟੇ ਸਨ ਵਿੱਚ ਵਕਤ ਪੀਆਏ, ਮੈਂ ਓਲ ਗਿਦੀ ਹਿਕ ਹਿਕ ਦੀ ਬੀਬੀ ਲੱਗ ਦਫਾ ਬੀਬੀਆਂ ਦੀਆਂ ਮੈਡਾਂ ਬੱਚੜਾਈਆਂ ਉਹ ਜਵਾਨ ਦੀਆਂ ਮਰਦੀ ਮਾਲਕ ਦੀ ਤਦ ਸੇਰੇ ਦੇਖਣ ਕੀਤੇ ਕਾਸਮ ਮਾਂ ਮਰਵੈ ਧੀਆ ਮੈਂ ਨੌਕਰਾਂ ਸੋਹਣਾ ਇਸਤਕਬਾਲ ਕੀਤਾ ਵੇ ਜ਼ਿਆਦਾ ਦੇਰ ਨਹੀਂ ਵੱਡਾ ਬਿਰਾ ਮਿੰਬਰ ਤੇ ਮੌਜੂਦ ਹੈ ਮੈਂ ਨੌਕਰ ਨੌਕਰ ਬੀਬੀਆਂ ਦੀਆਂ ਮੈਡਾਂ ਬੱਚੜਾਈਆਂ ਉਹ ਜਵਾਨ ਦੀਆਂ ਅੱਧਵਾ ਮਰਦੀ ਮਾਲਕ ਦੀ ਤਦ ਸੇਰੇ ਦੇਖਣ ਕੀਤੇ ਕਾਸਮ ਮੈਂ ਮਰਵੈ ਸੀਆ ਸਿੱਖ ਦੀ ਦਾਵੀਂ ਦੀ ਰਾਤ ਭੇਡ ਤੇ ਭਰਾ ਦੀ ਆਖਰੀ ਰਾਤ ਤੁਹਾਡੇ ਤੇ ਮੈਂ ਮੁਰਸ਼ਦ ਹੁਸੈਨ ਖੈਮਾਂ ਦਾ ਖੁਫੀਆ ਚੱਕਰ ਲਾਉਣ ਸ਼ੁਰੂ ਕੀਤਾ ਹੈ। ਕਿਸਮਤ ਬੇਵਾ ਭਰ ਗਈ ਤੇ ਖੈਮਾਂ ਨਾਲ ਉਹ ਗੁਜ਼ਾਰਸ ਡਿਠਰ ਤਾਂ ਕਾਸਿਮ ਦਿਮਾਗ ਕਾਸਿਮ ਦਾ ਸਰ ਝੋਲੀ ਚ ਪਾ ਕੇ ਆਦਿ ਬੈਠੀ ਕਾਸਿਮ ਤੂੰ ਤਰੇ ਸਾਲਾਂ ਦਾ ਹਾਵੇਂ ਤੇ ਯਤੀਮ ਥੀਆ ਬੀਬੀ ਆਦਿ ਆਈ 13 ਸਾਲਾਂ ਦਾ ਹੋ ਗਏ ਮੈਂ ਤੇ ਕੋਈ ਯਤੀਮੀ ਬੁਝਣ ਨਹੀਂ ਦਿੱਤੀ। ਬੀਬੀ ਆਦਿ ਮੈਂ ਤੇਰੀ 13 ਸਾਲਾਂ ਦੀ ਜ਼ਿੰਦਗੀ ਚ ਤੇਰੇ ਕੋਲ ਮੰਗੀ ਕਦਾ ਕਾਸ਼ੇ ਨਹੀਂ। ਬੀਬੀ ਆਦਿ ਅੱਜ ਹਿੱਕਾ ਗਾਲ ਮੰਗਦੀਆਂ ਅਕਬਰ ਜਾਂ ਮਾਂ ਕੁਲ ਹੋਵੇ ਤੇਰੀ ਲਾਸ਼ ਆਵੇ। ਮੈਂ ਨੌਕਰਾਂ ਬੀਬੀ ਆਦੀ ਮੰਗਦੀ ਹਿੱਕਾ ਗਾਲ ਅਕਬਰ ਜਾਂ ਮਾਂ ਕੁਲ ਹੋਵੇ ਤੇਰੀ ਲਾਸ਼ ਆਵੇ। ਡਾਂਵੀ ਦੀ ਚੜ ਪਿਆ ਤੇ ਸਹਿਦਾਂ ਦੇ ਵਕਤ ਢਲ ਗਏ ਅਕਬਰ ਮੈਦਾਨ ਹੀ ਚਾਹੇ ਅਕਬਰ ਕੋ ਬਰਛੀ ਲੱਗੀ ਹੈ ਜ਼ੀਨ ਤੂੰ ਲੈ ਗਏ। ਬਾਬੇ ਹੋਣ ਦਾ ਜੁਮਲਾ ਹੈ ਬਾਬੇ ਹੋਣੀ ਪੜਦੇ ਹਨ ਬਰਛੀ ਉਕੂ ਲੱਗੀ ਹੈ ਜੇ ਕੋ 18 ਸਾਲਾਂ ਦੀ ਉਮਰ ਚ ਕਦਾਂ ਕਾਸ਼ੇ ਲਈ ਲੁਕੀ ਹੈ ਬਰਛੀ ਉਕੂ ਲੱਗੀ ਏ ਜੇ ਕੋ 18 ਸਾਲਾਂ ਦੀ ਉਮਰ ਚ ਕਦਾਂ ਕਾਸ਼ੇ ਨਹੀਂ ਲੱਗੀ। ਹੁਸੈਨ ਅਕਬਰ ਦੀ ਲਾਸ਼ ਖੈਮਤ ਚ ਆਏ ਅਕਬਰ ਦੀ ਮਾਂ ਅਕਬਰ ਦਾ ਖੂਨ ਵਾਲਾਂ ਤੇ ਲਏ ਕਾਸਿਮ ਮਾਂ ਦੇ ਖੈਮਤ ਚ ਆਏ ਮਾਂ ਇਲਤੇ ਮੂੰਹ ਚ ਕੀਤਾ ਕਾਸਿਮ ਮੈਨੂੰ ਆਏ ਮਾਂ ਇਲਤੇ ਮੂੰਹ ਚ ਕੀਤਾ ਚਵਾਂ ਪਾਸੇ ਕਾਸਿਮ ਹੀ ਫਿਰਦਾ ਏ ਤੇ ਮਾਂ ਹੀ ਫਿਰਦੀ ਆਈਏ। ਜਿਹੜੇ ਵੇਲੇ ਡਿੱਠਾ ਜੋ ਮਾਂ ਜਵਾਬ ਨਹੀਂ ਦਿੰਦੀ ਆਸਮਾਨ ਦਾ ਮੂੰਹ ਕਰਕੇ ਆਦਾ ਮੈਂ ਡਾਲਾ ਸੱਚਾ ਦਿਨ ਸ਼ਾਲਾ ਯਤੀਮ ਹੀ ਕੋਈ ਨਾ ਹੋਵੇ ਆਦਨ ਮੈਂ ਡਾਲਾ ਸੱਚਾ ਦਿਨ ਸ਼ਾਲਾ ਯਤੀਮ ਹੀ ਕੋਈ ਨਾ ਹੋਵੇ। ਮੈਂ ਨੌਕਰਾਂ ਆਦਨ ਸੱਚਾ ਦਿਨ ਸ਼ਾਲਾ ਯਤੀਮ ਹੀ ਕੋਈ ਨਾ ਹੋਵੇ।
جڑے آکھ نہ سچا دن جو شالا یتیم ہی کوئی نہ ہوے ماں دے صبر دے بند روٹن قاسم کو ہاں نہ لا کے دی کہے آکھے تو یتیم ہے تیرا بابا ہی میاں تیری ماں ہی میاں بی بی دی منگی تے اک گالا میں جو اک بار جما کھلو وے تے تیری لاش آوے قاسم دے ماں کیا کراں چاچے کول وینا چاچا اجازت نہیں دیندا بی بی دی ہن وان اجازت دیسی اے جدا یتیم تھیا اے تے ماں اک تویز بدھا سی کوئی مشکل وقت آوی تا تویز کم میں آسی قاسم آ کے چاچے کو تویز دتا ہے تویز نہیں او وڈے بھرا دا چھوٹے بھرا دو خط ہے خط دی پہلی سطر تے لکھایا ہے حسین میرے قاسم کو بنرا ضرور بناویں بھاویں جو ہک لاوے دے کیوں نہ ہو دوجی سطر تے لکھایا ہے حسین اکبر دی جاگیر وچ میرے پتر کو سمن دی جھا ضرور دیویں نوٹ وچ لکھا ہے حسین اگر جھا چ کمی ہوئی تو میرا بچڑا کٹھا تھی سمسی نہ مکمل ہو سی نہ زیادہ جھا ملے سی میں نو کراں نوٹ وچ لکھا ہے حسین اگر جھا چ کمی ہووی وقت میرا بچڑا کٹھا تھی سمسی سیاد آدھے وانج ماں کو آگ تے کو تیار کرے خیمال پاسے ٹورائے آدھے اممہ اجازت مل گئی ہے بی بی آدھے وات میں دو کیوں ہیں اکبر دو کیوں نے لگا گیا آدھے اممہ چاچے ماں دا حکم ماں تیار کرے بی بی آدھے پانچ ماما نال میرا سیدھا رشتہ ہے علی دی نواں حسن دی بیوہ حسین دی بھرجائی سجاد دی چاچی باقی تو گھن کے آخری تے سارا دماغ بی بی آدھے سمجھ گئی ہاں بیجا جو حق مار بچوا وے قاسم آدھے اماں میں کچھ آچے جائی گول شرم شرم دیے میں نو کراں بی بی آدھے میں نالو ہنیاں میں رکو اکبر دے مکان دے دیاں تو کان پچھو آو کے کھڑ رہے میں ڈیزائن بطری جی دے کاما چاہیے گلچ بائی پاک آدھے توڑے اکبر دے وڈے ارمانیں آدھے میں نو کراں آج چاچی انصاف نال لس جند اکبر جمیر ٹر ونجن انہاں بھیڑا کیا جیون بی بی آج ای ٹائم کوئی سوالی آوے خالی تنول سے آج مد لاکھ اکبر مارے ونجن میں سوالی کو خالی نول سا بی بی آج جھکیاں گالی نکار تو حکم کر بی بی آدھے ذرا کان پچھے دیکھ حسین دی دین دیتا وارے زارو قدار ہوندہ کھڑا ہے چاچی جو دیکھ کے آدھے پوچھ دے لٹی میں روندہ ہے آدھے چاچی پوچھ دے لٹی میں روندہ ہے کیوں ہے بی بی آدھے حق مار بخشواں وڑائے آدھے بخشی بیٹھیاں موت اجازت منگنا ہے بی بی آدھے دتی بیٹھیاں اپنی زندگی نال پیار کوئی نہیں قاسم دی ماں اٹھن لگی چاچی جات نپ کے آدھے اپنے ڈو منوائی ایک میری مان بی بی آدھے کیا منا آدھے میری میری آلات بچڑے دے ہاتھی جدے حکوا
ਬੀਬੀਆਂ ਦੇ ਜਾਂਦਾ ਨਾ ਪੇਕਰ ਰਾਏ, ਜਾਂਦਾ ਨਾ ਸਾਵਰਾ ਰਾਏ, ਉਹ ਦਰਦਾਂ ਮਾਰੀਆਂ ਕਿਨਵੇ ਨੀ, ਕਦਮ ਕਦਮ ਸਵਾਬੀ ਸੁਮਾਰ ਸਿਵੇ ਹੁਸੈਨ ਨਪ ਕੇ ਬਿਲਾਏ, ਬੈਠੇ ਤੱਕਾ ਸਿੰਘ ਮੈਦਾਨ ਨੀਚਾ ਤਕਸੀਮ ਹੋ ਗਏ, ਕਰਬਲਾ ਦੇ ਜਿਤਨੇ ਸ਼ਹੀਦ ਕੋਈ ਇੰਜ ਲੱਥਾ ਹੈ, ਕੋਈ ਇੰਜ ਲੱਥਾ ਹੈ, ਜਾਂਦੇ ਬਾਦੂ ਨਾਲ ਕੋਨੇ ਨੋ ਇੰਜ ਲੱਥਾ ਹੈ, ਬਾ ਦੱਤਾਂ ਦਾ ਯਤੀਮ ਹੈ ਜਿਹੜਾ ਆਦ ਇੰਜ ਲੱਥਾ ਹੈ, ਆਦ ਇੰਜ ਲੱਥਾ ਹੈ, ਭਾਵੇਂ ਜੋ ਸੱਜੇ ਖੱਬੇ ਲੱਥਾ ਹੈ, ਉਮਤ ਕੋਈ ਆਉਣ ਨਹੀਂ ਆਇਆ, ਘੋੜੇ ਭਜਾਵਣ ਲੱਗ ਗਏ, ਘੋੜਾ ਦੇ ਤੁੰਬਾ ਚੱਲਿਆ ਕੇ ਆਦੇ ਅੰਮਾ ਮੱਡੀਆਂ ਹੱਡੀਆਂ ਤਰੁੱਟਦੀਆਂ। ਆਖਰੀ ਵਾਂ ਕਰਬਲਾ ਦੀਆਂ ਨੌ ਮਾਵਾਂ ਜਿਨ੍ਹਾਂ ਬੱਚਣਾਂ ਦੀ ਜੰਗ ਖੜ ਕੇ ਡਿੱਠੀ, ਜਾਂਦਾ ਪੁੱਤਰ ਮੈਦਾਨ ਤੋਂ ਵੰਜਿਆ, ਉਹਦੀ ਮਾਂ ਅੱਗੂ ਅੱਗੂ ਖਾੜਾਂ ਦੀ ਆਈ, ਬਾਕੀਆਂ ਬੀਬੀਆਂ ਮਾਂ ਦੇ ਮੂੰਹ ਤੋਂ ਦੇਖੇ ਨਾ ਮੂੰਹ ਲੈ ਵੰਜਿਆ, ਤਾਂ ਸਮੇਂ ਵੰਜਿਆਂ ਜੋ ਲੈ ਗਿਆ ਸੀ ਹੁਸੈਨ ਗੰਢੀ ਚਾ ਕੇ ਟੁਰੇ, ਕਾਸਿਮ ਦੀ ਮਾਂ ਸਰ ਸੱਟ ਕੇ ਟੁਰ ਪਈ, ਫਿਦਾ ਦੇ ਕਿੱਤੇ ਪਈ ਵੰਦੀਆਂ ਕਾਸਿਮ ਦੀ ਮਾਂ, ਆਦੇ ਬੀਬੀਆਂ ਕੁਆ ਕਾਚੂਵਾਲ ਮੈਂ ਕੁੱਕਾ ਸਿਮ ਦੀ ਮਾਂ ਕੋਈ ਨਾ ਸਦੇ, ਆਦੇ ਲਮਾਨ ਕਰ ਆਦੇ ਮੇਰੇ ਬੱਚੜੇ ਵਫਾ ਨਹੀਂ ਕੀਤੀ, ਬੀਬੀ ਆਦੇ ਅਗਰ ਵਫਾ ਕਰਿਆ ਤਾਂ ਮੇਰਾ ਅਕਬਰ ਤੂੰ ਵਦਨੀ ਤਨਾ। ਆਖਰੀ ਵਾਂ ਹੁਸੈਨ ਭਤੀਜੇ ਦੀ ਲਾਸ਼ ਚਾਹੇ ਫਰਮੈਂਦ ਨਮਾ ਫਿਦਾ ਵਾਂਝ ਮੇਰੀ ਧੀ ਤੂੰ ਸਾਡਾ, ਉਹ ਮਾਤਮ ਕਰਨ ਵਾਲੇ ਉਹ ਫਿਦਾ ਕਡਿੱਠੇ ਤਾਂ ਹੱਥ ਵਧੀ ਮਰੇਂਦੀ ਹੈ, ਫਿਦਾ ਦੇ ਆ ਬਾਬਾ ਸਨੇ ਲਈ, ਆਦੇ ਬਾਬੇ ਕੋ ਆਖ ਤੂੰ ਬੈਰ ਵਨ ਮੈਂ ਵਾਰ ਦੀ ਲਾਸ਼ ਤੇ ਆਉਂਦੀ ਹਾਂ, ਹੁਸੈਨ ਬੈਰ ਗਏ ਬਨਰੀ ਵਾਰ ਦੀ ਲਾਸ਼ ਤੇ ਆਈ ਹੈ, ਰੋ ਕੇ ਆਦੇ ਉੱਠੀ ਜਾਗ ਵੇ ਸੇਰੀਆਂ ਵਾਲੇ ਆ, ਉੱਠੀ ਜਾਗ ਵੇ ਸੇਰੀਆਂ ਵਾਲੇ ਆ, ਕੋਈ ਖੈਰ ਦੀ ਖਬਰ ਮੈਂ ਨੌਕਰਾਂ ਅਮੀਰਾਂ ਗਰੀਬਾਂ ਦਾ ਮਜਮਾ, ਪਰਦਿਆਂ ਅੰਦਰ ਅਮੀਰਾਂ ਦੀਆਂ ਧੀਆਂ ਵੀ ਬੈਠੀਆਂ, ਗਰੀਬਾਂ ਦੀਆਂ ਧੀਆਂ ਬੈਠੀਆਂ, ਮਿੱਟੀ ਤੇ ਜੋ ਬੈਠੀਆਂ ਪਤਾ ਨਹੀਂ ਲੱਗਦਾ ਜੋ ਅਮੀਰ ਦੀ ਧੀ ਕਿਹੜੀ ਏ, ਗਰੀਬ ਦੀ ਧੀ ਕਿਹੜੀ ਏ, ਹੁਸੈਨ ਦੀ ਧੀ ਤ੍ਰੈ ਦਫ਼ਾ ਸਾਡੇ ਕੋਈ ਜਵਾਬ ਨਹੀਂ ਆਇਆ, ਚੌਥਾ ਇਹੋ ਜਵਾਨ ਕੀਤਾ ਜੋ ਹਰ ਟੁਕੜੇ ਲੱਭੇ ਕੀਤੀ, ਸਾਰੇ ਦਿਲਾ ਜੋ ਦੇਖਿਆ ਦੀਏ ਤੂੰ ਅਮੀਰ ਦਾ ਪੁੱਤਰ ਜਾਗਦਾ ਸਹੀ, ਤੈਨੂੰ ਮਿਲਣ ਗਰੀਬ ਦੀ ਧੀਆਂ ਬੜੇ ਪੇਕੇ ਸਾਬਰੇ ਮਾਰੇ ਗਏ, ਤੈਨੂੰ ਮਿਲਣ ਫਿਰਾ ਤਬਦੀਲ ਹੋ ਗਏ, ਹੁਸੈਨ ਦੀ ਧੀ ਕਾਸਿਮ ਦਾ ਹਰਮ ਭੇਣ